ਜਸਕਮਲ ਜੀ, ਕਿਉਂਕਿ ਨਸ਼ੇ ਨੂੰ ਲੈ ਕੇ ਲਗਾਤਾਰ ਪੰਜਾਬ ਪੁਲਿਸ ਕੰਮ ਕਰ ਰਹੀ ਹੈ, ਇਹ ਪੂਰਾ ਮਾਮਲਾ ਕੀ ਹੈ? ਇਨਵੈਸਟੀਗੇਸ਼ਨ ਕੋਈ ਇਨਫੋਰਮੇਸ਼ਨ ਸੀ, ਸੀਕ੍ਰੇਟ ਸੀ ਜਾਂ ਨਕਲ ਆਇਆ? ਵਰਕਿੰਗ ਔਨ ਦ ਡਾਇਰੈਕਸ਼ਨਸ ਆਫ SSP ਮੋਹਾਲੀ ਸ਼੍ਰੀ ਦੀਪਕ ਪਾਰਕ ਸਰ, IPS, ਤੋ ਕੱਲ ਵੀ ਅਚੀਵਡ ਅ ਗੁੱਡ ਅਚੀਵਮੈਂਟ ਇਨ ਦ ਮਾਰਨਿੰਗ। ਸਾਡੀ ਪੁਲਿਸ ਟੀਮ ਸੀਗੀ ਹੈਡਡ ਬਾਈ ਇੰਸਪੈਕਟਰ ਨੈਬ ਸਿੰਘ, ਦੇ ਟੋਟਾ ਪਰ ਨਾਕਾਬੰਦੀ ਔਨ PR7 ਰੋਡ ਜੋ ਮੈਗਡੀ ਤੋਂ ਛੱਤ ਲਾਈਟਾਂ ਨੂੰ ਜਾਂਦੀ ਹੈ, ਉਸ ਸਟਰੋਂਗ ਨਾਕਾਬੰਦੀ ਦੇ ਦੌਰਾਨ ਦੇ ਇੰਟਰਸੈਪਟਿਡ ਆ ਪਟਿਆਲਾ ਨੰਬਰ ਇਨੋਵਾ ਕ੍ਰਿਸਟਾ ਕਾਰ, ਜੋ ਇਨੋਵਾ ਕ੍ਰਿਸਟਾ ਕਾਰ ਦੇ ਵਿੱਚ ਦੋ ਬੰਦੇ ਦੇਵਰ ਟਰੈਵਲਿੰਗ, ਵਨ ਵਾਜ਼ ਨਰਿੰਦਰ ਸਿੰਘ ਫਰੋਮ ਰਾਜਪੁਰਾ ਐਂਡ ਅਦਰ ਵਾਜ਼ ਸਿਕੰਦਰ ਸਿੰਘ ਬਿਲੋਂਗਿੰਗ ਟੂ ਬਲੋਕ ਮਾਜਰੀ। ਜੋ ਨੈਬ ਸਿੰਘ ਸੀਗੇ, ਹੀ ਟੋਲਡ ਦੈਮ ਕਿ ਵੀ ਆਈ ਹੈਵ ਐਨ ਐਪਰੀਹੈਂਸ਼ਨ ਕਿ ਵੀ ਜੋ ਤੁਹਾਡੀ ਗੱਡੀ ਦੇ ਵਿੱਚ ਪਿੱਛੇ ਸਮਾਨ ਹੈਗਾ ਕਿ ਦਿਸ ਇਜ਼ ਅ ਕੌਂਟਰਾਬੈਂਡ, ਦਿਸ ਕੰਟੇਨਸ ਪੋਪੀ ਹਸਕ, ਤੋ ਇਫ ਯੂ ਸਟਿਲ ਵਾਂਟ ਕਿ ਵੀ ਆਈ ਕੈਨ ਆਸਕ ਸਮ ਗੈਜ਼ਟਡ ਆਫਿਸਰ ਟੂ ਕਮ ਹੇਅਰ ਐਂਡ ਗੈਟ ਇਟ ਚੈੱਕਡ। ਤੋ DSP ਨਰਕੋਟਿਕਸ ਮੋਹਾਲੀ ਅਮਰਪ੍ਰੀਤ ਸਰ ਵਾਜ਼ ਕਾਲਡ ਟੂ ਦ ਸਪੋਟ, ਤੇ ਜਦੋਂ ਉਨ੍ਹਾਂ ਦੀ ਗੱਡੀ ਦੀ ਚੈਕਿੰਗ ਕੀਤੀ ਗਈ ਤਾਂ ਉਸ ਚੈਕਿੰਗ ਦੇ ਦੌਰਾਨ ਇੱਕ ਕੁਆਂਟਲ 75 ਕਿਲੋ ਤਾਂ ਤਕਰੀਬਨ 2.25 ਕੁਆਂਟਲ ਪੋਪੀ ਹਸਕ ਓਬਟੇਨ ਕੀਤੀ ਗਈ। ਸਬਸੀਕੁਐਂਟਲੀ FIR 369 ਪੁਲਿਸ ਸਟੇਸ਼ਨ ਜ਼ੀਰਕਪੁਰ ਡੇਟਡ 22 ਅਗਸਤ ਤੇ ਅੰਡਰ ਸੈਕਸ਼ਨ 15 NDPS ਐਕਟ ਰਜਿਸਟਰ ਕੀਤੀ ਗਈ ਹੈ। ਠੀਕ ਹੈ ਜਸਮਲ ਜੀ, ਕਿਉਂਕਿ ਇਹ ਪੂਰਾ ਰੂਟ ਜਿਹੜਾ ਜੇ ਆਪਾਂ ਗੱਲ ਕਰੀਏ, ਤੁਸੀਂ ਪਹਿਲਾਂ ਵੀ ਜਿਹੜੀ ਰਿਕਵਰੀਜ਼ ਕੀਤੀ ਹੈ, ਇਹ ਕਿੱਥੋਂ ਲੈ ਕੇ ਆ ਰਹੇ ਸੀਗੇ ਤੇ ਇਹਨਾਂ ਦਾ ਕੋਈ ਕ੍ਰਿਮੀਨਲ ਬੈਕਗ੍ਰਾਉਂਡ ਹੁਣ ਤੱਕ ਤਾਂ ਸਾਹਮਣੇ ਆਇਆ? ਐਜ਼ ਆਫ ਨਾਓ ਤੋ ਦੇ ਆਰ ਨਾਟ ਰਿਵੀਲਿੰਗ ਕਿ ਵੀ ਇਹ ਕਿੱਥੋਂ ਲੈ ਕੇ ਆ ਰਹੇ ਸੀਗੇ। ਤੋ ਅਸੀਂ ਅੱਜ ਇਹਨਾਂ ਨੂੰ ਪੇਸ਼ ਕਰਕੇ ਵਿਲ ਓਬਟੇਨ ਦੇਅਰ ਪੁਲਿਸ ਰਿਮਾਂਡ, ਤੋ ਵਿਲ ਸਰਟਨਲੀ ਡੂ ਦਾ ਬੈਕਵਰਡ ਫਾਰਵਰਡ ਲਿੰਕੇਜ ਐਂਡ ਦਾ ਫਾਰਵਰਡ ਲਿੰਕੇਜ ਕਿ ਜੋ ਇੰਨੀ ਹੈਵੀ ਕੁਆਂਟਿਟੀ ਹੈਗੀ ਹੈ, ਕਮਰਸ਼ੀਅਲ ਕੁਆਂਟਿਟੀ ਆਫ ਪੋਪੀ ਹਸਕ ਹੈਗੀ ਹੈ, ਫਰੋਮ ਵੇਅਰ ਇਟ ਵਾਜ਼ ਕਮਿੰਗ ਐਂਡ ਟੁਵਰਡਸ ਵੇਅਰ ਇਟ ਵਾਜ਼ ਹੈਡਿੰਗ, ਤੋ ਕੰਟੀਨਿਊਸਲੀ ਇਟ ਇਜ਼ ਆਰ ਡਰਾਈਵ ਐਂਡ ਇੰਡੈਵਰ ਕਿ ਵੀ ਟੂ ਇੰਟਰਸੈਪਟ ਮੈਕਸੀਮਮ ਆਫ ਦੀਜ਼ ਡਰੱਗ ਪੈਡਲਰਸ ਤੇ ਇਹਨਾਂ ਨੂੰ ਅਰੈਸਟ ਕਰਕੇ ਟੂ ਚੰਗੀ ਰਿਕਵਰੀਜ਼ ਕਰਨਾ। ਜਸਕਮਲ ਜੀ, ਅੱਗੇ ਕਿਸ ਨੂੰ ਇਹਨਾਂ ਨੇ ਸਪਲਾਈ ਕਰਨੀ ਸੀ, ਇਹ ਕੋਈ ਖੁਲਾਸਾ ਕੀਤਾ ਇਹਨਾਂ ਨੇ ਕਿ ਕਿੰਨੇ ਦਿਨਾਂ ਤੋਂ ਇਹ ਲੈ ਕੇ ਆ ਰਹੇ ਸੀਗੇ, ਅੱਗੇ ਕਿੱਥੇ ਸਪਲਾਈ ਕਰਨੀ ਸੀ? ਇਨੀਸ਼ੀਅਲ ਇਨਫੋਰਮੇਸ਼ਨ ਦੇ ਦੌਰਾਨ ਜੋ ਪਤਾ ਲੱਗਿਆ ਹੈ ਕਿ ਜੋ ਰਾਜਪੁਰਾ ਦਾ ਰਹਿਣ ਵਾਲਾ ਹੈਗਾ ਨਰਿੰਦਰ ਸਿੰਘ, ਹੀ ਇਜ਼ ਦਾ ਮੇਨ ਗਾਏ ਅਮੰਗ ਦੇ ਟੂ, ਤੋ 5-5, 7-7 ਕਿਲੋ ਕਰਕੇ ਉਹ ਕਹਿ ਰਿਹਾ ਹੈਗਾ ਕਿ ਮੈਂ ਰਾਜਪੁਰਾ ਦੇ ਵਿੱਚ ਲੋਕਾਂ ਨੂੰ ਸੈਲ ਕਰਨੀ ਸੀਗੀ, ਬਟ ਇਹ ਦਿਸ ਇਜ਼ ਅ ਵੈਰੀ ਨੀਸ਼ ਔਰ ਇਨੀਸ਼ੀਅਲ ਸਟੇਜ ਟੂ ਸੇ ਸਮਥਿੰਗ, ਤੋ ਇੱਕ ਵਾਰ PR ਹਾਸਲ ਕਰਕੇ ਇਹਨਾਂ ਦਾ ਪੁਲਿਸ ਰਿਮਾਂਡ ਓਬਟੇਨ ਕਰਕੇ ਵਿਲ ਪ੍ਰੋਪਰਲੀ ਆਸਕ ਫਰੋਮ ਦੈਮ, ਤੇ ਪ੍ਰੋਪਰ ਇੰਟਰੋਗੇਸ਼ਨ ਤੋਂ ਬਾਅਦ ਵਿਲ ਅਸਰਟਨ ਕਿ ਵੀ ਕਿਹਨੂੰ ਇਹ ਵੇਚਣ ਜਾ ਰਹੇ ਸੀ, ਤੇ ਜਿਨ੍ਹਾਂ ਨੂੰ ਵੀ ਵੇਚਣ ਜਾ ਰਹੇ ਸੀ ਵਿਲ ਨੋਮੀਨੇਟ ਦੈਮ ਇਨ ਅੰਡਰ ਸੈਕਸ਼ਨ 29 NDPS ਐਕਟ। ਇਨੀਸ਼ੀਅਲ ਇਨਵੈਸਟੀਗੇਸ਼ਨ ਪਤਾ ਲੱਗਿਆ ਕਿ ਪਹਿਲੀ ਵਾਰੀ ਇਹ ਰਾਉਂਡ ਲਾ ਕੇ ਆਏ ਆ, ਪਹਿਲਾਂ ਇਸ ਤੋਂ ਪਹਿਲਾਂ ਵੀ ਜਿਹੜਾ ਹੈਗਾ ਇਹਨਾਂ ਨੇ ਕੋਈ ਸਪਲਾਈ? ਐਜ਼ ਆਫ ਨਾਓ ਵਟ ਦੇ ਆਰ ਸੇਇੰਗ ਇਜ਼ ਕਿ ਵੀ ਅਸੀਂ ਪਹਿਲੀ ਵਾਰ ਇਹ ਲੈ ਕੇ ਆ ਰਹੇ ਹਾਂ, ਬਟ ਇੰਨੀ ਵੱਡੀ ਕੁਆਂਟਿਟੀ ਪਹਿਲੀ ਵਾਰ ਲੈ ਕੇ ਆਉਣਾ, ਇਟ ਫੀਲਸ ਥੋੜਾ ਜਿਹਾ ਡਾਊਟ, ਇਟ ਇਜ਼ ਇਨ ਕਲਾਊਡ, ਤੋ ਵਿਲ ਜਸਟ ਅਸਰਟਨ ਕਿ ਵੀ ਹੂ ਇਜ਼ ਦਾ ਵਨ ਜੋ ਇਹਨਾਂ ਨੂੰ ਸਪਲਾਈ ਕਰ ਰਿਹਾ ਜਾਂ ਕਿੱਥੋਂ ਇਹ ਲੈ ਕੇ ਆ ਰਹੇ ਨੇ, ਤੋ ਵਟ ਇਜ਼ ਦਾ ਬੈਕਵਰਡ ਲਿੰਕੇਜ ਟੂ ਬ੍ਰੇਕ ਦਿਸ ਹੋਲ ਚੇਨ। ਪਟਿਆਲਾ ਨੰਬਰ ਇਨੋਵਾ ਕ੍ਰਿਸਟਾ ਕਿਹਦੀ ਹੈ, ਕਿਸੇ ਹੋਰ ਦੀ ਹੈ, ਇਹਨਾਂ ਦੀ ਹੀ ਕਿਸੇ ਦੀ ਹੈ? ਜੋ ਇਨੋਵਾ ਕ੍ਰਿਸਟਾ ਹੈਗੀ ਹੈ ਇਹ ਜੋ ਨਰਿੰਦਰ ਸਿੰਘ ਹੈਗਾ ਇਹਦੀ ਹੀ ਇਸ ਨੂੰ ਬਿਲੋਂਗ ਕਰਦੀ ਹੈ, ਇਹ ਖੇੜੀ ਗੰਡੀਆਂ ਦੇ ਕੋਲ ਇੱਕ ਪਿੰਡ ਹੈਗਾ ਉੱਥੇ ਨੂੰ ਬਿਲੋਂਗ ਕਰਦਾ ਤੇ ਰਾਜਪੁਰਾ ਦੇ ਵਿੱਚ ਰਹਿ ਰਿਹਾ ਹੈਗਾ ਇਹ। ਤੇ ਪ੍ਰੋਫਾਈਲ ਕੀ ਹੈ ਸਰ, ਇਹਦੇ ਕੀ ਕੰਮ ਕਰਦਾ ਹੈ ਵੈਸੇ ਜੇ ਆਪਾਂ ਗੱਲ ਕਰੀਏ? ਇਹ ਤਾਂ ਜੋ ਹੁਣ ਤੱਕ ਪਤਾ ਲੱਗਿਆ ਇਹ ਕਹਿ ਰਿਹਾ ਕਿ ਮੈਂ ਆਪਣਾ ਕੋਈ ਛੋਟਾ ਮੋਟਾ ਬਿਜ਼ਨਸ ਕਰਦਾ, ਲੇਕਿਨ ਜੋ ਇਹੋ ਜਿਹੇ ਬੰਦੇ ਹੁੰਦੇ ਨੇ ਇਹ ਤਾਂ ਇਸ ਕੰਮ ਦੀ ਆੜ ਦੇ ਵਿੱਚ ਡਰੱਗ ਪੈਡਲਿੰਗ ਦਾ ਕੰਮ ਹੀ ਕਰਦੇ ਨੇ, ਬਟ ਹੀ ਇਜ਼ ਡੂਇੰਗ ਇਟ ਐਟ ਅ ਬਿਗ ਲੈਵਲ। ਕੋਈ ਲੋਕਲ ਇਨਵੋਲਵਮੈਂਟ ਸਾਹਮਣੇ ਆ ਰਹੀ ਕਿ ਜ਼ੀਰਕਪੁਰ ਜਾਂ ਨੇੜੇ ਤੇੜੇ ਕੋਈ ਇਹਨਾਂ ਨੇ ਸਪਲਾਈ ਦੇਣੀ ਹੋਵੇ ਜਾਂ ਕੋਈ ਲੋਕਲ ਇਨਵੋਲਵਮੈਂਟ ਹਜੇ ਤੱਕ ਫਿਲਹਾਲ ਸਾਹਮਣੇ ਆਈ? ਹੁਣ ਤੱਕ ਇਹਦੀ ਲੋਕਲ ਇਨਵੋਲਵਮੈਂਟ ਤਾਂ ਕੋਈ ਸਾਹਮਣੇ ਨਹੀਂ ਆਈ ਹੈ। ਬੇਸਿਕਲੀ ਦੇ ਵਰ ਯੂਜ਼ਿੰਗ ਦਿਸ ਰੂਟ ਫਾਰ ਟ੍ਰਾਂਜ਼ਿਟ, ਕਿਉਂਕਿ ਜੋ ਸ਼ੰਭੂ ਤੇ ਦੇ ਵਰ ਅਨੇਬਲ ਟੂ ਟਰੈਵਲ
ਸਟ੍ਰੇਟ, ਕਿਉਂਕਿ ਜੋ ਉੱਥੇ ਧਰਨਾ ਜਾਂ ਹੋਰ ਸਾਰਾ ਬਲੋਕੇਡ ਹੈਗਾ, ਤੋ ਦੇ ਵਰ ਯੂਜ਼ਿੰਗ ਦਿਸ ਰੂਟ, ਤੋ ਆਰ ਟੀਮ ਇੰਟਰਸੈਪਟਡ ਦੈਮ ਐਂਡ ਮੇਡ ਦਿਸ ਰਿਕਵਰੀ।